ਦੇਖੇ ਆ ਤੁਹਾਡੇ ਸ਼ੇਰ ਕੱਢੋ ਬਾਹਰ ਅੱਗ ਲਾ ਕੇ ਸਾੜ ਦਿਆਂਗੇ ਤੇ ਸਾਡੀ ਲੜਕੀ ਦੀ ਇੱਕ ਦੀ ਤੱਕੇ ਸਾਈ ਨਾਲ ਚੁੰਨੀ ਲੈ ਗਏ ਜੀ ਗੰਦੀ ਨਿਗਾਂ ਦੇ ਨਾਲ ਸਾਡੇ ਬੱਚੇ ਦੇ ਨਾਲ ਇਹਨਾਂ ਨੇ ਹੱਥੋਂ ਪਾਈ ਕੀਤੀ ਆ ਜਿਹੜੀ ਦੁਕਾਨ ਦੀ ਗੱਲ ਹੋਈ ਹੈ ਕੀ ਮਾਮਲਾ ਹੈ ਜੀ ਇਹ ਦੁਕਾਨ ਦੀ ਰਾਤ ਨੂੰ ਜੀ 4 ਤਰੀਕ ਨੂੰ ਡੇਰੇ ਦੇ ਵਿੱਚ ਵਿਆਹ ਸੀਗਾ ਜੀ ਵਿਆਹ ਦੇ ਵਿੱਚ ਇਹ ਜਿਹੜੇ ਮੁੰਡਿਆਂ ਨੇ ਜੀ ਸਾਡੇ ਨਾਲ ਮਿੱਟੀ ਢੋਂਦਿਆਂ 'ਤੇ ਅਟੈਕ ਕੀਤਾ ਜਿਸ ਦੇ ਵਿੱਚ ਸਾਡੀ ਲੜਕੀ ਦੀ ਇੱਕ ਦੀ ਧੱਕੇ ਸਾਈ ਨਾਲ ਚੁੰਨੀ ਲੈ ਗਏ ਜੀ ਔਰ ਗੰਦੀ ਨਿਗਾਂ ਦੇ ਨਾਲ ਸਾਡੇ ਬੱਚੇ ਦੇ ਨਾਲ ਇਹਨਾਂ ਨੇ ਹੱਥੋਂ ਪਾਈ ਕੀਤੀ ਉਸ ਦੇ ਤਹਿਤ ਸਾਡਾ ਇਹਨਾਂ ਦੇ ਨਾਲ ਕੋਈ ਝਗੜਾ ਵੀ ਹੋਇਆ ਜੀ ਉਸ ਝਗੜੇ ਦੇ ਤਹਿਤ ਉਹ ਸਾਡੀ ਕੇਸ ਜਿਹੜਾ ਸੀਗਾ ਜੀ 4 ਤਰੀਕ ਦਾ ਪੈਂਡਿੰਗ ਪਿਆ ਔਰ ਕੱਲ੍ਹ ਇਸ ਬੰਦੇ ਨੇ ਜੀ ਜਿਹੜਾ ਕਿ ਪਰਮਿੰਦਰ ਸਿੰਘ ਹੈ ਉਸਨੇ ਮੇਰੀ ਦੁਕਾਨ 'ਤੇ ਪਹਿਲਾਂ ਤਾਂ ਮੈਨੂੰ ਚੈਲੇਂਜ ਕਰਕੇ ਗਏ ਜੀ ਰਾਤ ਨੂੰ 8 ਵਜੇ ਦੇ ਕਰੀਬ ਵੀ ਕਿੱਥੇ ਤੁਹਾਡੇ ਸ਼ੇਰ ਕੱਢੋ ਬਾਹਰ ਅੱਗ ਲਾ ਕੇ ਸਾੜ ਦਿਆਂਗੇ ਉਸ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ ਜੀ ਰਾਤ ਨੂੰ ਮੇਰੀ ਦੁਕਾਨ ਦਾ ਇੱਕ ਸੱਜਾ ਥਲਾ ਦਰਵਾਜ਼ਾ ਤੋੜ ਕੇ ਜੀ ਇਹਨਾਂ ਨੇ ਮੇਰੀ ਸਾਰੀ ਦੁਕਾਨ ਨੂੰ ਅੱਗ ਲਾ ਦਿੱਤੀ ਜਿਸ ਦੇ ਵਿੱਚ ਮੇਰਾ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕਾ ਸਾਹਿਬ ਪਏ ਸੀਗੇ ਜੀ ਉਹਦੇ ਵਿੱਚ ਉਹਨਾਂ ਦੀ ਵੀ ਬਹੁਤ ਤਕੜੀ ਬੇਅਦਬੀ ਹੋਈ ਜੀ ਮੈਨੂੰ ਇਸ ਚੀਜ਼ ਦੀ ਬਹੁਤ ਤਕੜੀ ਦੁੱਖ ਹੈ ਕਿ ਮੈਂ ਨਿਤਨੇਮੀ ਬੰਦਾ ਸੀਗਾ ਜੀ ਨਿਤਨੇਮੀ ਹੋਣ ਦੇ ਨਾਲ ਜੀ ਮੈਨੂੰ ਸਭ ਤੋਂ ਵੱਧ ਫੇਸਤਾ ਇਹ ਜੀ ਪਹੁੰਚੀ ਹੈ ਕਿ ਜਿਹੜਾ ਮੇਰੇ ਗੁਟਕਾ ਸਾਹਿਬ ਇਹਨਾਂ ਨੇ ਜੀ ਬੇਅਦਬੀ ਕੀਤੀ ਹੈ ਔਰ ਨਾਲੇ ਸਾਰਾ ਸਮਾਨ ਹੀ ਮੇਰਾ ਸਾੜ ਕੇ ਸਵਾਹ ਕਰ ਦਿੱਤਾ ਜਿਸ ਦੀ ਘੱਟ ਤੋਂ ਘੱਟ ਕਰਿਆਨੇ ਦੀ ਕੀਮਤ 2.5-3 ਲੱਖ ਰੁਪਏ ਦੇ ਕਰੀਬ ਸੀਗੀ ਇਹ ਬੰਦੇ ਕੌਣ ਨੇ ਜੀ ਇਹ ਪਿੰਡ ਦਾ ਮੁੰਡਾ ਜੀ ਪਰਮਿੰਦਰ ਸਿੰਘ ਉਹਦੇ ਨਾਲ 3-4 ਮੁੰਡੇ ਹੋਰ ਹੈ ਜੀ ਅਤੇ ਪਹਿਲਾਂ ਵੀ ਮਤਲਬ ਕੋਈ ਕ੍ਰਿਮੀਨਲ ਨੇ ਜਾਂ ਪਹਿਲੀ ਵਾਰੀ ਇਹਨਾਂ ਨੇ ਕ੍ਰਿਮੀਨਲ ਹੈ ਜੀ ਇਹ ਦਾਰੂ ਦੇ ਕੇਸ ਦੇ ਵਿੱਚ ਘਨੌਰ ਥਾਣੇ ਦੇ ਵਿੱਚ ਵੀ ਇਹਦਾ ਕੇਸ ਚੱਲ ਰਿਹਾ ਜੀ ਅਤੇ 2-3 ਵਾਰੀ ਪਿੰਡ ਦੇ ਵਿੱਚ ਪੁਲਿਸ ਨੇ ਬਹਾਦਰਗੜ੍ਹ ਪੁਲਿਸ ਨੇ ਫੜਿਆ ਹੋਇਆ ਹੁਣ ਤੁਸੀਂ ਅੱਗੇ ਕੀ ਕਾਰਵਾਈ ਕਰ ਰਹੇ ਹੋ ਮੈਂ ਤਾਂ ਜਨਾਬ ਇਹ ਬੇਨਤੀ ਕਰਦਾ ਵੀ ਇੱਕ ਤਾਂ ਜਿਹੜੀ ਮੇਰੇ ਸਭ ਤੋਂ ਵੱਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕੇ ਦੀ ਬੇਅਦਬੀ ਹੋਈ ਹੈ ਉਸਦੇ ਤਹਿਤ ਹੀ ਮੇਰੀ ਬੇਨਤੀ ਹੈ ਵੀ ਸਾਧਨ ਪ੍ਰਸਾਦ ਨੂੰ ਵੀ ਜਿਹੜਾ ਮੇਰੇ ਗੁਟਕਾ ਸਾਹਿਬ ਦੀ ਇਹਨੇ ਬੇਇੱਜ਼ਤੀ ਕੀਤੀ ਹੈ ਬੇਅਦਬੀ ਕੀਤੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਜੋ ਕਰਿਆਨੇ ਦਾ ਜਿਹੜਾ ਮੇਰਾ ਨੁਕਸਾਨ ਹੋਇਆ ਜੀ ਉਹ ਤਾਂ ਮੇਰਾ ਹੋਇਆ ਸੀ ਹੋਇਆ ਦਰਸ਼ਨ ਸਿੰਘ ਜੀ ਜਿਹੜੇ ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ ਇਹ ਪੁਰਾਣੀ ਰੰਜਸ ਹੈ ਇਹਨਾਂ ਦੀ 4 ਤਰੀਕ ਨੂੰ ਇਹਨਾਂ ਦਾ ਝਗੜਾ ਹੋਇਆ ਸੀ ਅਤੇ ਕਰਮਜੀਤ ਇੱਕ ਲੜਕੀ ਉਹਨਾਂ ਦੀ ਚੁੰਨੀ ਵੀ ਲੈ ਗਏ ਲੜਕੇ ਜਿਨ੍ਹਾਂ ਦਾ ਹੁਣ ਨਾਮ ਆਇਆ ਦੁਕਾਨ ਸਾੜਨ ਦੇ ਵਿੱਚ ਸੋ 4 ਤਰੀਕ ਨੂੰ ਵੀ ਇਹਨਾਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ ਹੈ ਜਿਹਦੀ ਦਰਖਾਸਤ ਮੈਂ ਖੁਦ ਜਾ ਕੇ ਬਹਾਦਰਗੜ੍ਹ ਚੌਂਕੀ ਦੇ ਵਿੱਚ ਜਿਹੜੀ ਦਰਖਾਸਤ ਆ ਪੈਂਡਿੰਗ ਪਈ ਹੈ ਸਾਡੀ 4 ਤਰੀਕ ਦੀ ਔਰ ਉਸ ਤੋਂ ਬਾਅਦ ਰਾਤ ਦਾ ਮੈਨੂੰ ਜਦੋਂ ਕਾਲ ਆਈ ਆ ਔਰ ਮੈਨੂੰ ਬੜਾ ਦੁੱਖ ਲੱਗਿਆ ਕਿ ਜਿੱਥੇ ਇਹਨਾਂ ਗਰੀਬ ਲੋਕਾਂ ਦੀ ਦੁਕਾਨ ਸਾੜੀ ਗਈ ਹੈ ਉਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਜਿਹੜੇ ਗੁਰੂ ਦਾ ਇਹ ਸਿੰਘ ਹੈ ਅਤੇ ਸਵੇਰੇ ਸ਼ਾਮ ਇਹ ਜਿਹੜਾ ਪਿੰਡ ਦੇ ਦੱਸਣ ਦੇ ਮੁਤਾਬਕ ਉੱਥੇ ਨਿਤਨੇਮ ਕਰਦੇ ਸੀਗੇ ਅਤੇ ਉੱਥੇ ਗੁਟਕਾ ਸਾਹਿਬ ਦੀ ਵੀ ਉਹਨਾਂ ਨੇ ਬੇਅਦਬੀ ਕੀਤੀ ਆ ਸੋ ਮੈਂ ਚਾਹੁੰਦਾ ਵੀ ਉਹਨਾਂ 'ਤੇ ਸਖਤ ਕਾਰਵਾਈ ਕਰਕੇ ਕਾਨੂੰਨੀ ਧਾਰਾਵਾਂ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਪਿੱਛੇ ਛੁੱਟਿਆ ਜਾਵੇ ਤਾਂ ਜੋ ਸਮਾਜ ਦੇ ਵਿੱਚ ਇਹੋ ਜਿਹੀ ਸ਼ਰਾਰਤ ਅੱਗੇ ਤੋਂ ਕੋਈ ਨਾ ਕਰ ਸਕੇ ਪਿੰਡ ਦੇ ਵਿੱਚ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਹੋਈ ਨਹੀਂ ਸਰ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ ਹੈਗੀ ਅਤੇ ਮੌਕੇ 'ਤੇ ਹੁਣ ਅਨਚਾਰ ਸਾਹਿਬ ਵੀ ਦੇਖ ਕੇ ਆਏ ਨੇ ਔਰ ਜੇ ਉਸ ਸ਼ੋਟ ਟੀਮ ਗਈ ਸੀਗੀ ਚੈਕਿੰਗ ਕੀਤੀ ਆ ਉਹਨਾਂ ਨੇ ਪਰ ਜੇ ਉਹ ਸ਼ੋਟ ਨਾਲ ਬਿਜਲੀ ਦੇ ਨਾਲ ਅੱਗ ਲੱਗਦੀ ਆ ਤਾਂ ਛੱਤ ਦੇ ਜਿਹੜੇ ਬਾਲੇ ਸੀਗੇ ਘੱਟੋ ਘੱਟ ਉਹ ਦੇਖ ਲਓ ਵੀ ਕਿੰਨੇ ਮੋਟਾ ਬਾਲਾ ਹੁੰਦਾ 3-3 ਇੰਚ ਦੇ ਮੋਟੇ ਬਾਲੇ ਹੁੰਦੇ ਆ ਇਹ ਤਾਂ ਬਿਲਕੁਲ ਇੱਕ ਪਲਾਨ ਦੇ ਮੁਤਾਬਕ ਪਿੱਛੋਂ ਦਰਵਾਜ਼ਾ ਤੋੜਿਆ ਗਿਆ ਸੱਜੀ ਸਾਈਡ ਤੋਂ ਅਤੇ ਪੈਟਰੋਲ ਵਗੈਰਾ ਦੇ ਨਾਲ ਲੱਗਦਾ ਸਾਨੂੰ ਜਿਹੜੀ ਪੂਰੀ ਸ਼ੱਕ ਨਹੀਂ ਕਿ ਯਕੀਨ ਹੈ ਪੈਟਰੋਲ ਵਗੈਰਾ ਪਾ ਕੇ ਪੂਰੀ ਦੁਕਾਨ ਛੱਡ ਕੇ ਸਵਾਹ ਹੋ ਗਈ ਉਹਦੇ ਵਿੱਚ ਕਾਊਂਟਰ ਸੀਗਾ ਇਹ ਗੁਰਦਰਸ਼ਨ ਜੀ ਦੱਸਣ ਦੇ ਮੁਤਾਬਕ 2-2.5 ਲੱਖ ਦਾ ਸਮਾਨ ਸੀਗਾ ਅਤੇ ਸਭ ਤੋਂ ਜਿਹੜੀ ਮੰਦਭਾਗੀ ਗੱਲ ਆ ਜਿਹੜੀ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਕਿਉਂਕਿ ਅੱਜ ਜਿਹੜਾ ਸਮਾਂ ਹੈ ਉਹ ਸਾਡੇ ਗੁਰੂ ਦੇ ਬੱਚਿਆਂ ਦਾ ਆ ਰਿਹਾ ਹੈ ਅਤੇ ਉਸ ਮੌਕੇ ਦੇ ਵਿੱਚ ਜਿਹੜੀ ਇਹਨਾਂ ਨੌਜਵਾਨਾਂ ਨੇ ਬੇਅਦਬੀ ਕੀਤੀ ਔਰ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹ ਜੀ ਇੱਕ ਸੁਖਦਰਸ਼ਨ ਸਿੰਘ ਜੀ ਨੇ ਉਹਨਾਂ ਦੀ ਕਰਿਆਨੇ ਦੀ ਦੁਕਾਨ ਸੀਗੀ ਰਾਏਪੁਰ ਮੰਡਲਾ ਉਹਨਾਂ ਨੇ ਬਿਆਨ ਤਹਿਰੀਰ ਕਰਾਇਆ ਕਿ ਉਹਨਾਂ ਦੀ ਦੁਕਾਨ ਦੇ ਵਿੱਚ ਕਿਸੇ ਵਿਅਕਤੀ ਵੱਲੋਂ ਅੱਗ ਲਾ ਦਿੱਤੀ ਗਈ ਹੈ ਜਿਹਦੇ ਕਰਕੇ ਦੁਕਾਨ ਦਾ ਨੁਕਸਾਨ ਹੋ ਗਿਆ ਜੀ ਅਤੇ ਕਿੰਨਾ ਕੁ ਨੁਕਸਾਨ ਹੋਇਆ ਕੁਛ ਦੱਸਿਆ ਇਹਨਾਂ ਨੇ ਉਹਦੇ ਸੰਬੰਧੀ ਇਹਨਾਂ ਨੂੰ ਕਿਹਾ ਵੀ ਜਿਹੜਾ ਤੁਹਾਡਾ ਬਿੱਲ ਵਗੈਰਾ ਜੋ ਮਾਲ ਦਾ ਸੀਗਾ ਉਹਦਾ ਪੇਸ਼ ਕਰੋ ਉਸ ਹਿਸਾਬ ਨਾਲ ਜੋ ਅੰਦਾਜ਼ਾ ਐਸਟੀਮੇਟ ਲਾਇਆ ਜਾਏਗਾ ਜੀ ਅਤੇ ਗੁਟਕਾ ਸਾਹਿਬ ਜੀ ਬੇਅਦਬੀ ਦੀ ਗੱਲ ਕਰ ਰਹੇ ਨੇ ਇਹ ਜੇ ਉਹਨਾਂ ਦੇ ਦੱਸਣ ਮੁਤਾਬਕ ਅੱਗੇ ਵਿੱਚ ਸੀਗਾ ਤਾਂ ਉਹਦੇ ਸੰਬੰਧੀ ਅਸੀਂ ਕੋਈ ਗੱਲ ਨਹੀਂ ਜੋ ਹੈ ਉਹਦੇ ਮੁਤਾਬਕ ਧਾਰਾ ਲਾਈ ਜਾਵੇਗੀ ਜਿਹੜੇ ਬੰਦੇ ਨੇ ਉਹਨਾਂ ਦਾ ਕੋਈ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ ਜਿਨ੍ਹਾਂ ਨੇ ਕੁਛ ਸ਼ਰਾਰਤ ਕੀਤੀ ਹੈ ਨਹੀਂ ਇਹਦੇ ਸੰਬੰਧੀ ਅਜੇ ਕੋਈ ਉਹਨਾਂ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਇਹਨਾਂ ਦਾ ਬਾਕੀ ਜਾਣਕਾਰੀ ਅਸੀਂ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਜਦੋਂ ਵੀ ਸਾਡੀ ਫੋਰੈਂਸਿਕ ਦੀ ਟੀਮ ਆ ਗਈ ਹੋਈ ਹੈ ਉੱਥੇ ਦੁਖੀ ਭੈਣ ਭਰਾਵਾਂ ਦੇ ਮਸੀਹਾ ਪੰਜਾਬ ਦੇ ਮਸ਼ਹੂਰ ਜੋਤਿਸ਼ 50 ਸਾਲਾਂ ਦਾ ਮਹਾਨ ਤਜਰਬਾ
स्वामी शुक्राचार्य महाकाली उपासक तांत्रिक विधि नाल पाओ 100% गारंटी नाल हर परेशानी दा हल। पति पत्नी च झगड़ा, प्रेम ब्याह च रुकावट, सौदन दुश्मन दा खात्मा, विदेश च पक्का होना, कीता कराया, गुप्त वशीकरण कराओ, रुसे प्रेमी प्रेमिका नूं अपने बस च करो, लाटरी नंबर पाओ भावें 649 होवे जां लुटो मैक्स, प्यार च धोखा खा चुके प्रेमी प्रेमिका एक बार जरूर संपर्क करो, मैं तुहाडा प्यार टुटण नहीं देवांगा। संपर्क करो 98 729 014 31।